तुसी सुन रहे हो चावला न्यूज नेटवर्क टोरंटो CNN टोरंटो। लोग तो सिर्फ माल पीछे खलो के फोटो आके मान महसूस करते कि मेरी सिद्धू सभा का फोटो आ गई। हाँ बिल्कुल, जे कि हाथ मिल जाए तो फिर कई दिन हाथ ही मेरे चे धोने होने भी सिद्धू सभा वाला आया रख। और सवाल यह पैदा होंगे भी सिद्धू साहब को जे उन्हें जंग लड़नी ट्विटर से नहीं लड़ी जानी गलियां की खाद चलनी पवेगी। हाँ राजा जोगी हो गया। जिस दिन इन्होंने अनाउंसमेंट जो होनी सी तो कहता से भी तुम अपनी मुहिम शुरू कर दे तो उस वे उठ के एमएलए मंत्रियों के घर जाने सिद्धू साहब ने जी गलबात की उही जो कैप्टन अमरिंदर सिंह अपना खाती प्रोग्राम दे के आए घिरे घिरे रह गए। उन्हें क्या प्रगट सिंह दत्त कह गया बिलकुल सहमत हाँ। जो सिद्धू नूं स्वागत करके पाकिस्तान तो मैच खेड़ दिया लिया भाजपा वाले ने ते कांग्रेस का एक बड़ा वड्डा थम है क्रिकेट स्टार से चलो नवा नवा आया राजनीति दे विच कोई एलीगेशन ही कोई नहीं सिर्फ एलीगेशन यह कि जिहड़ा एक बंदा मारिया सीगा जां मरिया सीगा जिहड़ा एलीगेशन लगता उही जे तो कोर्ट ने जे केस की कीता की नहीं कीता वो तुहानूं पता ही है सारा कुछ। हाँ जी तो उस तो सवाए यह एक सैलीब्रिटी सी। हाँ जी ते बेसिकली बंदा जरा मरिया बहाना बन गया कि इन्हें मुक्की मारती बंदा हार्ट अटैक मरे थी मतलब चलो वेखो जी बंदे नूं मुक्की वजी ते हार्ट अटैक बंदे नूं मुक्की वजी ते भी सौ होता पर एक दाग तो है ना। खैर एनीवे तुसी गल कीती कांग्रेसियों का शुरू तो ही कहिंदे भी इस तरह का इकट्ठ करना मैं कहना अकाली भी किसी वालों घट नहीं है इन्होंने भी बड़े बड़े स्वागती गेट तोड़े वेखे आप कढ के वेख सकते हैं कांग्रसी हुण अकाली हुण चलो मैं कहना भी इको जी सारे इकट्ठ करने के मामले आ दारू दूरू की गल चली कैप्टन के वेले। हाँ जी इन्हों भुल गया अकालिया आप उ शरेआम जो इन्होंने इकट्ठ किया चंडीगढ़ के मोहाली जी तो उत्थे ਤੁਹਾਡੇ ਕੋਲ ਵੀਡੀਓ ਪਈਆਂ ਹੋਣੀਆਂ ਸ਼ਰੇਆਮ ਉੱਥੇ ਨੀਲੀਆਂ ਪੱਗਾਂ ਖਿਲਰੀਆਂ ਪਈਆਂ ਸੀਗੀਆਂ ਮਤਲਬ ਪੀ ਪੀ ਕੇ। ਹਾਂਜੀ ਉਹ ਯਾਦ ਨਹੀਂ ਇਹਨਾਂ ਨੂੰ ਸਾਰਾ ਕੁਝ ਵੀਡੀਓ 'ਤੇ ਪਿਆ। ਅੱਛਾ ਕੈਪਟਨ ਵੱਲੋਂ ਸਾਰੇ ਬਿਜਲੀ ਸਮਝੌਤੇ ਰੱਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਸਭ ਤੋਂ ਵੱਡਾ ਅਤੇ ਅੱਜ ਦਾ ਇਹ ਪੈਤੜਾ ਹੈ ਕੀ ਕਹਿਣਾ ਚਾਹੋਗੇ ਕਿਵੇਂ ਕਰਨਗੇ ਜੀ।
लाए गए, इतों सारी गड़बड़ हो रही है। जो अं डबल लोड तो वह ला देंगे तो खर्चा सू नहीं पैना, डबल ही खर्चा पैना सामने। दूसरी चीज इतने जो थर्मल प्लांट लाने का कोई बेनीफिट नहीं। एक हजार रुपए का टन कोला आता वा, चार हजार रुपया पर टन खर्चा आना कार्टिंग वास्ते, पांच हजार रुपया हो गया जी। बैटर ए सी पे सगो असी तारा पा के खंभे पा के जिथे कितने कोई खाना उसे लागे किसी नदी के खंडे ला देते बैटर सी, उसे समझौते करते। अज भी सानू इंजरी नैशनल लैवल से 3 रुपए 86 पैसे वह तो वह बिजली बिल से वह तो वह जी। तो कई कंपनियां 1 रुपए 10 पैसे भी देनी, असं प्राइवेट कंपनी लै लो किन्नी चुनी को लै लो जी। इन्हें समझौते महंगे भी करने हूं, जे असी उत्थे 3920 मैगावाट का प्रोजेक्ट लाता सू लोड है 2000 मैगावाट, पंजाब के भी सिर्फ सानू 3 महीने एक्सेस बिजली लोड़ पैंती, 9 महीने साढ़े अपने प्लान जोड़े वो साड़ी जी घाट पूरी कर देंगे जी। इस करके ये समझौते गलत किए गए थे। तुहानू पता होएगा कि सुखबीर सिंह बादल ने कहा कि साढ़े को बिजली सरप्लस अभी पाकिस्तान को देवे जी, जब कि यह मामला जी साड़ी सेंटर गवर्नमेंट का जी। इन्होंने पत्र भी लिखा जी, देखो पत्र का सेंटर सरकार को अज तक कोई जवाब नहीं आया। जब सानू लोड पई है साले बिजली की, यह प्राइवेट थर्मल प्लांट अपने प्लांट बंद करके बह गए, साड़ी तो मशीनरी खराब हो गई है जी, साढ़े को कोला नहीं है जी, कोला धोन वास्ते सानू 1000 करोड़ मिला पाया उन्होंने, यह साड़ी रिस्पोंसिबिलिटी है, रिस्पोंसिबिलिटी उन्होंने। इस करके पहली गल तो इतने प्लांट थर्मल प्लांट लाने गलत आ, इतने लाने से हाइड्रन लाओ आ जी सरहद नहर जी 12 महीने लाई लाओ, जिन्हें मर्जी ला दो प्रोजेक्ट ला सकते हो, तुम चलते नहीं गे। भाखड़ा डैम के उत्ते 80 पैसे पर यूनिट बिजली पैंती है, पर सानू नसीब नहीं, ये चावला सब थोड़ा जहां पीछे चल जाए। 1969 के जो कुछ है जिस टैक्स लाया गया, वो टैक्स का लाया गया 104 करोड़ रुपये भाखड़ा डैम से खर्च हो रहे थी, तो केंद्र ने कहता कि पंजाब सरकार जितों मर्जी करे खर्चे असी किए। साढ़े जो है सी प्रताप सिंह कर मुख्यमंत्री सी, किसान सभावां जिहड़ियां कम्युनिस्टां दी जिन्हां नूं कौम कहिंदे जी, कौम दा नाश कर दिंदे जी, उन्हां कम्युनिस्टां ने मोर्चे लाया तो 19,000 के करीब किसान फिर केंद्र के दिते गए, 3,000 बीपी अंदर के दिती गई, लेकिन 2.5 महीने के में सरकार को गोडे टेकने पे तो खुशी हत्या वापस लेना पाया। इस करके कुर्बानिया पैसे पंजाब के खर्चे बनाया पंजाब ने सारा उजड़िया खजाना पंजाब का, तो बिजली हम सेंटर ले जाकर पंजाब मिल जी। तो कहती है अब सू जी 1975 च गल की इंदिरा गांधी ने भी सरदार बिल्कुल भी मोर्चे ना लाओ, मेरी खाकी निक छड़ी थी, खाकी पेंट पा लो, तुम्हें कुछ नहीं कहती, मेरे खिलाफ तुम रैलियां कर लो कोई गल नहीं, मोर्चा ना लाओ बस, मैं निक तरीके कर लिया जो वो देने वास्ते तैयार बैठी जी, अभी क्यों नहीं लाया उदों बस। तो साड़ी कुर्सी का मामला सी, असी कुर्सी चाहते, सानू पंजाब दी मंगां दा कोई लेना नहीं। पट्टी साहब वो तुसी बीबी जानदी सी भी इन्होंने खाखियां निकरां पाईयां ने, इन्हां दे विच खाखी निकरां बीबी नूं पता सी भी खाखरी मतलब हो सकदा खाखी निकरां ने, उत्तों दी कशहरे ने थले खाखी चड़ियां भी पाईयां होणगियां, कोई पता नहीं, वो जानदी सी। पढ़ के वेखो तुसी ओह हिस्टरी, जे किसे ने जाननी होए किताबां मुड़ के रखियां ने पन्ने, एवें नहीं गल करदा रंगला पंजाब। सो जिहड़ी गल कही आ इहदे विच दम है, कोई एवें ना कल नूं चक के गल करिओ भी आज गल हाँ आ जाओ, तुहानूं प्रूफ भी दे देंगे सबूत भी दे देंगे कि है इस तरह की। हाँ जी, बहुत सारिया किताबा बहुत उस वक्त तक मनती सी तुहाडियां मंगा, प्यार ना करो मैनू कर लैन दिओ, पर उन्हूं की पता है भी अंदर चड़ियां भी पा के बैठे ने साडे विचों कई। हाँ जी, कौम नूं डोबण वाले, सूबे का बेड़ा गर्क करन वाले, जां अपनियां कुर्सियां दी कहिंदी हुण खेड़ होऊगा, हुण दुनिया देखूगी। ममता ने की सोनिया नाल मुलाकात, भाजपा नूं हराउण दा फार्मूला तैयार। भाई कल हाकी दी भारतीय टीम ने बहुत वधिया मैच खेडिया, इस वक्त तो फुल फॉर्म दे विच आ टीम, लगता है कि बाकी खिडारियों की तरह इस बार कुछ भारत के खिडारी नवेकला करन वाले ने। सो दियां बहुत सारिया शुभकामनावां दे नाल अगे वधदे होए इस मसले ते गल करांगे, भाजपा नूं हराउण दा फार्मूला तैयार हो रहा, की कहना चाहोगे? जिथों तक ममता की गल आ जी, तुसीं इक अखबार च तस्वीर वेखी होएगी,
ਤਾਂ ਸਿੱਧੀ ਫੇਰੀ ਹੈ ਤੇ ਮੋਦੀ ਸਾਹਿਬ ਹੱਥ ਜੋੜ ਕੇ ਉਹਦੇ ਅੱਗੇ ਸਿਰ ਝੁਕਾ ਕੇ ਖੜੇ। ਮੋਦੀ ਸਾਹਿਬ ਨੇ ਏਦਾਂ ਕਦੀ ਕਿਸੇ ਦੇ ਸਿਰ ਝੁਕਾਇਆ? ਮੈਂ ਕਹੂੰਗਾ ਮੋਦੀ ਸਾਹਿਬ ਦਾ ਵੱਡਾਪਣ ਆ, ਔਰਤ ਦਾ ਸਤਿਕਾਰ ਕਰਦੇ, ਕਿਉਂਕਿ ਸਤਿਕਾਰ ਕੀਤਾ ਇੱਕ ਔਰਤ ਦਾ ਸਤਿਕਾਰ ਕੀਤਾ ਤੇ ਇੱਕ ਜੋ ਕੁਛ ਬੰਗਾਲ ਦੇ ਵਿੱਚ ਉਹਨਾਂ ਜ਼ੋਰ ਲਾਇਆ, ਬੰਗਾਲ ਦੇ ਵਿੱਚ ਲੜਾਈ ਹੋਈ ਉਹ ਮਮਤਾ ਦੀ, ਮੋਦੀ ਦੀ ਤੇ ਸ਼ਾਹ ਦੀ ਹੋਈ। ਉਹਨਾਂ ਨੇ ਮਹਿਸੂਸ ਕੀਤਾ ਵੀ ਸਾਡੇ ਤੋਂ ਉੱਪਰ ਕੋਈ ਹੈਗਾ। ਲੇਕਿਨ ਮਮਤਾ ਇੱਕ ਅਜਿਹੀ ਲੀਡਰ, ਉਹ ਬੜੀ ਠੰਡੇ ਸੁਭਾਅ ਦੀ ਲੀਡਰ, ਉਹ ਖਰਖੋਜ ਦੀ ਤੇ ਜਿਹੜੀ ਸਹਿਜ ਲੜਾਈ ਨਾ ਆਪਣੀ ਉਹ ਕਛੂ ਕੁਮੇ ਦੀ ਜੰਗ ਉਹ ਲੜਨਾ ਜਾਣਦੀ। ਉਹਨੇ ਜਿਹੜਾ ਵੀ ਕੰਮ ਕਰਦਾ ਤਰਤੀਬ ਨਾਲ ਕੀਤਾ। ਪ੍ਰਧਾਨ ਮੰਤਰੀ ਨੂੰ ਮਿਲੀ ਤੇ ਜਸੂਸੀ ਕਾਂਡ ਦੀ ਗੱਲ ਕੀਤੀ ਜੀ, ਇਹਦੀ ਜਾਂਚ ਕਰਾਓ ਤਾਂ ਕਿ ਪਤਾ ਲੱਗ ਸਕੇ ਵੀ ਦੋਸ਼ੀ ਕੌਣ। ਦੂਜੀ ਗੱਲ ਨਹੀਂ ਕੀਤੀ ਕੋਈ, ਮੇਨ ਸਿੱਧੇ ਟਿੱਕੀ ਰਹੀ। ਉਸ ਤੋਂ ਬਾਅਦ ਉਹਨੇ ਸੋਨੀਆ ਗਾਂਧੀ ਨਾਲ ਮੁਲਾਕਾਤ ਕੀਤੀ। ਮੁਲਾਕਾਤ ਕਰਨ ਤੋਂ ਬਾਅਦ ਕੀ ਕਿਹਾ ਉਹਨੇ? ਉਹਨੇ ਕਿਹਾ ਮੈਂ ਦੇਸ਼ ਦੀ ਪ੍ਰਧਾਨ ਮੰਤਰੀ ਦੀ ਲਾਈਨ ਚ ਨਹੀਂ ਖੜੀ, ਮੇਰਾ ਇੱਕ ਕੰਮ ਆ ਵੀ ਵਿਰੋਧੀ ਧਿਰ ਨੂੰ ਇੱਕ ਮੰਚ ਤੇ ਭਾਜਪਾ ਦੇ ਖਿਲਾਫ ਇਕੱਠੇ ਕਰਨਾ ਜੀ। ਹੁਣ ਕਾਰਨ ਕੀ ਹੈ? ਮਮਤਾ ਨੇ ਆਪਣੀ ਆਪ ਖੁਦ ਮੰਨਿਆ ਇਸ ਗੱਲ ਦਾ ਕਿ ਦੇਸ਼ ਦੇ ਵਿੱਚ 375 ਜਿਹੜੀਆਂ ਲੋਕ ਸਭਾ ਸੀਟਾਂ ਵਾ ਜਿੱਥੇ ਭਾਜਪਾ ਜੇਤੂ ਕਰ ਦਿੱਤੀ ਜਾਂਦੀ ਜੀ, ਉਹਨਾਂ ਦੇ ਵਿੱਚ 200 ਸੀਟਾਂ ਜਿਹੀਆਂ ਜਿਹੜੀ ਕਾਂਗਰਸ ਨੂੰ ਹਰਾ ਸਕਦੀ ਜੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਜਾਂਦੇ। 175 ਸੀਟਾਂ ਵੀ ਜਿਹੜੀਆਂ ਜੇ ਅਸੀਂ ਇਕੱਠੇ ਹੋਵਾਂਗੇ ਤੇ ਅਸੀਂ ਉੱਥੇ ਵੀ ਹਰਾ ਸਕਦੇ, ਤੇ ਬਾਕੀ ਸੀਟਾਂ ਜਿਹੜੀਆਂ ਉਹ ਧਣੀਆਂ ਰੀਜਨਲ ਪਾਰਟੀ ਲੈ ਲਓ, ਗੁਜਰਾਤ ਲੈ ਲਓ, ਗੁਜਰੀ ਜਿਲ੍ਹੇ ਤੋਂ ਉਹ ਆ ਜਾਂਦੇ। ਉਹਨੇ ਕਿਹਾ 375 ਸੀਟਾਂ ਤੇ ਸਾਨੂੰ ਇੱਥੇ ਏਕਤਾ ਕਰਨੀ ਪਊਗੀ, ਇਕੱਠੇ ਹੋਣਾ ਪਊਗਾ ਇੱਕ ਮੰਚ ਦੇ ਉੱਤੇ। ਔਰ ਮਮਤਾ ਦਾ ਸਮਰਥਨ ਇੱਥੇ ਲਾਲੂ ਪ੍ਰਸਾਦ ਯਾਦਵ ਨੇ ਵੀ ਕੀਤਾ ਵਾ। ਸਰਦ ਪਵਾਰ ਜਿਹਨੂੰ ਅਸੀਂ ਕਹਿੰਦੇ ਸਿਆਸਤ ਦਾ, ਉਹ ਵੀ ਇੱਕ ਬੜਾ ਤਕੜਾ ਖਿਡਾਰੀ ਆ, ਉਹਨੂੰ ਵੀ ਕੀਤਾ। ਇਹ ਸਾਰੇ ਇੱਕ ਮੰਚ ਦੇ ਇਕੱਠੇ ਹੋ ਰਹੇ। ਹੁਣ ਉਹਨੇ ਇੱਕੋ ਹੀ ਗੱਲ ਸੋਨੀਆ ਨੇ ਕਹੀ ਕਿ ਆਪਾਂ ਇੱਕ ਮੰਚ ਤੇ ਇਕੱਠੇ ਹੋ ਜਾਈਏ, ਮੈਂ ਪ੍ਰਧਾਨ ਮੰਤਰੀ ਬਣਨ ਦੀ ਜੋਤ ਸ਼ਾਮਲ ਨਹੀਂ। ਸਿਆਪਾ ਇਸੀ ਗੱਲ ਦਾ ਹੀ ਆ। ਅੱਜ ਹੀ ਵੀ ਜਿਹੜੀ ਬੀਜੇਪੀ ਦੇ ਆਗੂ ਕਹਿੰਦੇ ਜੀ ਦੱਸੋ ਜੀ ਮੋਦੀ ਦੇ ਸਾਹਮਣੇ ਤੁਹਾਡੇ ਕੋਲ ਲੀਡਰ ਕਿਹੜਾ ਹੈ। ਲੇਕਿਨ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਇੰਦਰਾ ਗਾਂਧੀ ਦੇ ਮੁਕਾਬਲੇ 1977 ਚ ਕੋਈ ਲੀਡਰ ਨਹੀਂ ਸੀ, ਜਦੋਂ ਇੰਦਰਾ ਗਾਂਧੀ ਆਪ ਹਰਗੀ ਸੀ ਤੇ ਬਾਹਰ ਕਰਤਾ ਸੀ ਮੋਰਾਰਜੀ ਦੇਸਾਈ, ਉਦੋਂ ਵੀ ਮੋਰਾਰਜੀ ਦੇਸਾਈ ਨਿਕਲੇ ਸੀ, ਮੁੜ ਕੇ ਸਾਂਝੇ ਮੋਰਚੇ ਦੇ ਉੱਤੇ ਨਿਕਲੇ ਸੀ। ਲੀਡਰ ਬਾਹਰ ਨਿਕਲਣਗੇ ਪਹਿਲਾਂ ਆਪਾਂ ਚੋਣ ਜਿੱਤ ਲਈਏ, ਤੇ ਮਮਤਾ ਜਿਸ ਤਰੀਕੇ ਨਾਲ ਲੱਗੀ ਆ, ਜਿਸ ਤਰੀਕੇ ਨਾਲ ਉਹਦਾ ਸਤਿਕਾਰ ਕਰਦੇ ਨੇ ਸਾਰੇ ਵਿਰੋਧੀ ਧਿਰ ਦੇ ਆਗੂ, ਜੇ ਇਸ ਤਰ੍ਹਾਂ ਉਹ ਲੱਗੀ ਰਹੀ ਤੇ ਉਮੀਦ ਆ ਕਿ 2024 ਦੇ ਵਿੱਚ ਜਲਵਾ ਵਿਖਾਏਗੀ। ਚਲੋ ਯੂਪੀ ਦੀ ਗੱਲ ਕਰਦੇ ਆਪਾਂ ਜੀ। ਜਿਹੜੀ ਯੂਪੀ ਦੇ ਗੱਲ ਤੇ ਮਾਇਆਵਤੀ ਦੀ ਗੱਲ ਕੀਤੀ ਜੀ, ਬਾਕੀ ਧਿਰਾਂ ਇਕੱਠੇ ਹੋ ਜੇ, ਮਾਇਆਵਤੀ ਜੇ ਅਲੱਗ ਲੜਨਾ ਚਾਹੁੰਦੀ ਲੜ ਲਵੇ। ਯੂਪੀ ਬਾਰੇ ਦੋ ਰਾਇਆਂ ਨੇ ਵੱਖੋ ਵੱਖਰੀਆਂ ਬੁੱਧੀਜੀਵੀਆਂ ਦੀ। ਉਹ ਕਹਿੰਦੇ ਆ ਕਿ ਜੇ ਉੱਥੇ ਵੱਖ ਵੱਖ ਵੀ ਲੜਨ ਤਾਂ ਵੀ ਕੋਈ ਫਰਕ ਨੀ ਪੈਂਦਾ, ਇਹ ਬੀਜੇਪੀ ਆ ਸਕਦੀ ਹੈ, ਕਿਉਂਕਿ ਕੁਛ ਲੋਕ ਆਪਣੇ ਅਖਿਲੇਸ਼ ਯਾਦਵ ਦੇ ਜਿਹੜੀ ਆ ਸਮਾਜਵਾਦੀ ਪਾਰਟੀ ਲਾਈਕ ਨਹੀਂ ਕਰਦੇ ਜੀ, ਕੁਛ ਕਾਂਗਰਸ ਨੂੰ ਲਾਈਕ ਨਹੀਂ ਕਰਦੇ, ਕੁਛ ਜਿਹੜਾ ਐਲਜੇਪੀ ਜਿਹੜੀ ਅਜੀਤ ਸਿੰਘ ਦਾ ਉਹਨੂੰ ਲਾਈਕ ਨਹੀਂ ਕਰਦੇ ਜੀ। ਜੇ ਇੱਕ ਮੰਚ ਤੇ ਇਕੱਠੇ ਹੁੰਦੇ ਤੇ ਲੋਕ ਸ਼ਾਇਦ ਨਾਰਾਜ਼ ਹੋ ਕੇ ਫਿਰ ਭਾਜਪਾ ਨੂੰ ਵੋਟ ਪਾ ਦੇ, ਇਸ ਕਰਕੇ ਇਹ ਵੱਖ ਵੱਖ ਬੋਲਣ ਲੱਗ। ਲੇਕਿਨ ਮਮਤਾ ਕਹਿੰਦੀ ਨਹੀਂ, ਇੱਕ ਮੰਚ ਦੇ ਇਕੱਠੇ ਹੋ ਗਏ ਤੇ ਇੱਕ ਸੀਟ ਤੇ ਇੱਕ ਬੰਦਾ ਖੜੂਗਾ ਤੇ ਸਾਡੀ ਜਿੱਤ ਪੱਕੀ ਆ ਉੱਥੇ, ਤੇ ਇਸ ਵੇਲੇ ਜਿਹੜੀ ਬਿਲਕੁਲ ਘਬਰਾਈ ਪਈ ਆ ਬੀਜੇਪੀ, ਬਿਲਕੁਲ ਭਰਾਈ ਪਈ ਜੀ। ਤੁਹਾਨੂੰ ਪਤਾ ਨੀ ਕਾਰਟੂਨ ਛਪਿਆ ਅਖਬਾਰ ਦੇ ਵਿੱਚ, ਕਾਰਟੂਨ ਦੇ ਵਿੱਚ ਮੋਢੇ ਤੇ ਹਰ ਰੱਖਿਆ ਰਾਕੇਸ਼ ਕੁਮਾਰ ਜਿਹੜੇ ਉਹ ਲਖਨਊ ਵੱਲ ਜਾ ਰਹੇ ਜੀ, ਅੱਗੋਂ ਉਹਨੂੰ ਕਿ ਬਦਮਾਸ਼ ਰੁਕਦਾ, ਉਹਨੂੰ ਉਹ ਕਹਿੰਦਾ ਅੱਗੇ ਨਾ ਜੀ ਅੱਗੇ ਨਾ ਜਾਈ, ਕਹਿੰਦਾ ਕਿਉਂ? ਕਹਿੰਦਾ ਅੱਗੇ ਜੋਗੀ ਆ, ਜੋਗੀ ਦਾ ਇਲਾਕਾ ਵੇ, ਇਹ ਕੁੱਟਣਾ ਵੀ ਬਹੁਤ ਆ ਤੇ ਮੁੜ ਕੇ ਪੋਸਟ ਵੀ ਲਾ ਦਿੰਦਾ। ਉਹ ਕਹਿੰਦਾ ਅੱਛਾ, ਤੇ ਜਿਹੜਾ ਚਕੈਤ ਆ ਉਹਨੇ ਦਿੱਲੀ ਵਾਲਾ ਫੜੀ ਤੇ ਉਹ ਘਸੀਟੀ ਜਾਣ ਡਿਆ, ਦੂਜੇ ਪਾਸੇ ਜੋਗੀ ਆ ਉਹਨੇ ਉਹ ਬਦਮਾਸ਼ ਵਾਲੋ ਦੇ ਫੜੇ ਉਹ ਘਸੀਟੀ ਜਾਣ ਡਿਆ। ਦੋਵਾਂ ਦੀ ਵੇਖੋ, ਉਹ ਦਿੱਲੀ ਨੂੰ ਘਸੀਟ ਲਿਆ, ਉਹ ਬਦਮਾਸ਼ ਨੂੰ ਘੀਟ ਲਿਆ ਬਿੱਲੀ, ਉਹਨੇ ਪੋਸਟਰ ਬਣਾਇਆ ਉਹਨਾਂ ਨੇ। ਇਸ ਕਰਕੇ ਉਹ ਕਹਿੰਦਾ ਤੂੰ ਪਿੱਛੇ ਹਟ, ਇਹਨੂੰ ਲਖਨਊ ਜਾਣ ਦੇ, ਰੇਡੀਓ ਇਹੀ ਰੇਡੀਓ ਆ ਜਿਹੜਾ ਪੰਜਾਬ ਡਲਦਾ ਵੇਖਦਾ ਰਿਹਾ ਤੇ ਇਹ 100 ਦੇ
पांच मिलते हैं बैड बाथ हैडिको 25 4 647207 आर रेडियो जी कॉलर वेलकम जी स्वागत है हाँ जी हाँ जी वीर जी सत श्री अकाल जी है ना अच्छा जी हाँ जी वीर जी गल ये है भी एक तो यह परसों शाम का थोड़े वाल सलूट खड़ा है दोनों वीर वाल तुम सच के चलते हो सच बोलते हो आनंद आ जाता है मेहरबानी जी एक रात का एक एक सलूट रात का बच जाएगा मेहरबानी बाकी असि सारे सुनने वाले वीर मैं बेनती करदा भी इन्हों वीर सच का साथ दो ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਹਰਬਾਨੀ ਥੈਂਕ ਯੂ ਫਤਿਹ ਸਾਹਿਬ ਕੀ ਕਹਿਣਾ ਚਾਹੋਗੇ ਜੀ ਕਦੇ ਕਹੋਗੇ ਜੀ ਸੱਚ ਬੋਲਣ ਲੱਗਿਆ ਜੁਰਤ ਚਾਹੀਦੀ ਹੈ ਤੇ ਸੱਚ ਬੋਲਣ ਲੱਗਿਆ ਕੁਛ ਹੋਰ ਵੀ ਚਾਹੀਦਾ ਸਪਾਂਸਰ ਵੀ ਚਾਹੀਦੇ ਆ ਤੁਹਾਨੂੰ ਪਤਾ ਹੀ ਉਹ ਦਮ ਚਾਹੀਦਾ ਉੱਥੇ ਦਮ ਚਾਹੀਦਾ ਠੀਕ ਹੈ ਜੀ ਸੱਚ ਬੋਲਣਾ ਔਖਾ ਤੇ ਜ਼ਰੂਰ ਹੈ ਜੀ ਲੇਕਿਨ ਸੱਚ ਨੂੰ ਹਮੇਸ਼ਾ ਫਾਂਸੀ ਲੱਗਦੀ ਰਹੀ ਜੀ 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 ਜਸਵੰਤ ਸਿੰਘ ਕਵਲ ਦਾ ਪਹਿਲਾ ਨਾਵਲ ਸੱਚ ਨੂੰ ਫਾਂਸੀ ਜੀ ਕਹਿੰਦੇ ਪੜਿਆ ਹੋਇਆ ਪਹਿਲਾ ਨਾਵਲ मैं पट्टी साहब ताड़ी गल नाल सहमत हाँ बड़ा हुब हुब के कहे थावां ते हुण तो चलो जफियां पैणियां हट गईयां ने जफी पा के वह चावला क्या बात नज़ारे आ जांदे आ भाऊ तेरी गल दे विच दम है ना मैं हौली जी कह दिंदा ना उह स्पोंसरशिप तां किसे होर ते चलदी है कमर्शियल तां किसे होर रेडियो पर ते फिर जफी जकदम टुट जांदी है इहो जे फूक देणे चढ़ जा पुत्तरा भली भली करू करदा सच सुनना ते उहनूं पहुंचाउणा बड़ा औखा है सच बोलने वास्ते उत्थे दम चाहिए जी तुसीं गल कीती है समझण वाले समझणगे ने राखी नूं सैण ते गधे नूं छोटा हाँ जी प्रोग्राम रंगला पंजाब स्पैशल 9 बजे आउण करदे ने लोग 2-2.5 घंटे की ब्रेक तो बाद उहदे च दम है तां चलदा इहदी कोई मतलब आए तो गाने लाए तो चल गए नहीं रात नूं स्पैशल लोग जुलियां च बड़े हुंदे ने 12 बजे तक जदों तुहाडियां कॉल नहीं टुटदियां फंडरेज करदी होईए कॉल नहीं टुटदी माण प्राप्त है कुछ करते हैं सुन दियो तुसी पसंद कर दियो धन्यवाद चलो कैप्टन एक बार फिर तो गरजे ने कि करतारपुर साहब का लांघा तुरंत खोलिया जाए उस तो पहला सिग्गू बार्डर से बलबीर सिंह राजेवाल ने शहीद हुए किसान की याद में यादगार उसारण का ऐलान किया इन दोनों मसलों पर गल करांगे की कहना चाहोगे राजेवाल साहब की गल करिए बड़ा वड्डा फैसला क्या सिंगू बार्डर से असी जेड़े शहीद हुए किसान उन्होंने एक यादगार स्थापित करांगे यादगार साड़ी इत्थे होगी जिथे सब लोग उत्थे मत्था टेक जाया करन कहिंदे एक मंत्री कोलों मैं कहा भी सानू जगह दे दिओ इत्थे यादगार बनाउण वास्ते ओह कहिंदे इहदा मतलब इह आ कि तुसी सानू आउण वाले लंबे समे छत्तरी मारने फिर कुछ नहीं करना यादगार बनेगी जो मत्था टेकेगा सू चार गाला जरूर कटेगा वजह करके शहीद बंदे हुए अंग्रेज चले अंग्रेजों अज तक असि कोसते हैं अबदादी अज तक कोस रहे हैं नादर साहब अज तक कोसते असि कितनी सदियां बीत गई वो कहते नहीं तुम जगह दो ना दो इतने 10 फुट का रस्ता है जो डिवाइडर बनया उत्थे असी यादगार स्थापित करांगे उत्थे उन्हें यादगार स्थापित कर लेंदे आ जां नहीं कर लेंदे उत्थे बाद दी गल आ लेकिन उन्हां दा अज ये यादगार बनाउण दा ऐलान करना बड़ा वड्डा फैसला तुहानू पता होएगा भी इत्थे जिहड़े सी टैंपररी तौर ते कुछ किसानां ने आके कहा सी भी जिहड़ी आ जगह खाली है इत्थे छोटे छोटे कमरे पास है तुसीं जगह कर लईए जी सरकार ने रोकता शुरू उन्हें उत्थे टीनां पाउणियां 4 इंच की कंध खड़ी की सानू थोड़ी जी प्रॉब्लम जी खड़ी आँगी माड़ी मोटी हल हो जाएगी उसने कहना लेकिन फैसला उन्होंने बड़ा वड्डा वा यह यादगार हुण किवें बनेगी किवें नहीं बनेगी लेकिन उन्होंने ऐलान जो ऐलान किया तो उन्होंने अमृत जामा भी पहनाना पऊ इस करके उन्होंने नौजवानों को कहा पहली गल तो मैं दस दिया जी उत्थे गिनती क्यों घट रही गिनती इस करके घटी आ कि हुण सिर्फ वो सिधी किसान रह गए सिधी लोग उत्थे रह गए जिहड़े वाकया ही इस मोर्चे नूं समर्पित जी बहुत सारे लोग गए थे कि किसानां दे मोढे ते चढ़ के असीं विधानसभा दीआं चोणां लड़ के ते सत्ता हासिल करना जी पंजाब दे विच आम तौर ते इक लीडर की ना जिहड़ी 2 महीने पहलां जिहड़ी प्रचार शुरू होंदा ते असीं नंग हो जांदे ते असीं 6 महीने पहलां प्रचार शुरू हो गया लोग उत्थों जिहड़े सत्ता दे भुखे ने वह आ चुके हुण उन्हें अपने फोन भी बंद कर ले ये गल्लां सारियां बैनी है राजेवाल साहब कह रहे कहिंदे फिर भी साडा मोर्चा पूरी मुस्तैदी नाल चल रहा वा
ਜਿਹੜੇ ਲੋਕ ਕੱਲ ਤੱਕ ਉੱਥੇ ਜੀ ਵੇਖੋ ਜੀ ਅਸੀਂ ਕਾਜੂ ਵੰਡ ਰਹੇ ਹਾਂ ਜੀ, ਅਸੀਂ ਬਦਾਮ ਵੰਡ ਰਹੇ ਹਾਂ ਜੀ, ਅਸੀਂ ਫਰੂਟ ਵੰਡ ਰਹੇ ਜੀ, ਆਹ ਫਿਰ ਹਲਵਾ ਬਣਾਇਆ ਜੀ, ਅਸੀਂ ਕਾਜੂ ਬਦਾਮ ਪਏ ਜੀ, ਆਹ ਜਿਹੜੀ ਖੀਰ ਬਣਾਈ ਸੀ, ਮੇਵੇ ਪਏ ਨੇ, ਸੋਗੀ ਪਾਈ ਹੈ, ਅੱਜ ਕਿੱਥੇ ਨੇ ਉਹ ਲੋਕ? ਕਿੱਥੇ ਨੇ ਉਹ ਲੋਕ? ਸਿਰਫ ਤੇ ਦਾਲ ਫੁਲਕਾ ਰਹਿ ਗਿਆ, ਲੇਕਿਨ ਅਸਲੀ ਕਿਸਾਨ ਜਿਹੜੇ ਉਹ ਦਾਲ ਫੁਲਕਾ ਛੱਕ ਕੇ ਤੇ ਭੁੱਖੇ ਰਹਿ ਕੇ ਵੀ ਉਹ ਉੱਥੇ ਮੋਰਚਾ ਲਾ ਸਕਦੇ ਜੀ, ਸਿਰੜੀਆਂ ਦੀ ਪਰਖ ਹੋ ਰਹੀ ਹੈ। ਮੈਂ ਇੱਕਦਮ ਥੋੜੇ ਪਿੱਛੇ ਨੱਚਣਾ, 2007 ਜੀ ਜੀ, 2007 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਸੀ ਬਾਦਲ ਸਾਹਿਬ, ਉਹਨਾਂ ਦਿਨਾਂ ਚ ਅਕਾਲੀਆਂ ਦਾ ਤੇ ਕਾਂਗਰਸ ਦਾ ਤੇ ਕਮਿਊਨਿਸਟਾਂ ਦਾ ਜਿਹੜਾ ਸੀ ਬਕਾਇਦਾ ਤੌਰ ਤੇ ਅਲਾਇੰਸ ਹੋਇਆ। ਉਸ ਅਲਾਇੰਸ ਦੇ ਵਿੱਚ ਇਹਨਾਂ ਨੇ ਕਾਂਗਰਸ ਨੇ ਇੱਕ ਦੇ ਦਿੱਤਾ ਕਿ ਅਸੀਂ ਉੱਤੇ ਪੁਲ ਦੇ ਉੱਤੇ ਗਰਮੀਆਂ ਦੇ ਵਿੱਚ ਜੂਨ ਦੇ ਮਹੀਨੇ ਵਿੱਚ ਧਰਨਾ ਦੇਵਾਂ। ਇੰਨੀ ਗਰਮੀ ਦਰਿਆ ਵਿੱਚੋਂ ਕਿਵੇਂ ਨਾ ਉੱਤੇ ਜਿਹੜੇ ਸਰਦਾਰ ਲੋਕ ਸੀ ਉਹ ਸਿਰ ਤੇ ਪੱਗਾਂ ਬੰਧੀਆਂ ਤੇ ਹਰੀਆਂ ਅੜਕਾਂ ਲਾਈਆਂ ਤੇ ਗੁਜ਼ਾਰਾ ਹੋ ਗਿਆ। ਜਿਹੜੇ ਹਿੰਦੂ ਵੀਰ ਸੀ ਉਹ ਆਪਣੀ ਜੇਬ ਚੋਂ ਰੁਮਾਲ ਕੱਢਦੇ ਸੀ, ਲਾਗੇ ਕਿ ਬਾਲਟੀ ਪਈ ਸੀ ਉਹਦੇ ਚ ਪਾਣੀ ਦਾ ਭਿਓ ਕੇ ਰੁਮਾਲ ਸਿਰ ਤੇ ਰੱਖਦੇ, 10 ਮਿੰਟ ਤੋਂ ਸੁੱਕ ਜਾਂਦਾ ਸੀ। 12 ਵਜੇ ਤੋਂ ਲੈ ਕੇ 3 ਵਜੇ ਤੱਕ ਉੱਥੇ ਜਿਹੜੀ ਸੀ ਧਰਨਾ ਸੀ, ਲੇਕਿਨ ਉਹ ਅੱਧੇ ਘੰਟੇ ਧਰਨਾ ਖਤਮ ਕਰਕੇ ਭੱਜੇ। ਕਿਉਂ? ਗੁਰਪ੍ਰੀਤ ਕੌਰ ਸਪਰਾ ਜੀ ਡੀਸੀ ਐਸਡੀਐਮ ਸੀ, ਮੈਂ ਵੀ ਉੱਥੇ ਸੀ ਤੇ ਮੈਨੂੰ ਕਹਿੰਦੀ ਜੀ ਪੱਟੀ ਜੀ ਕਿੰਨੇ ਕੁ ਬੰਦੇ ਹੋਣੇ ਚਾਹੀਦੇ, ਮੈਂ ਕਿਹਾ ਵੱਧ ਤੋਂ ਵੱਧ 150 ਬੰਦਾ ਹੋਏ ਬਸ। ਮੈਂ ਕਿਹਾ ਵੇਖ ਲਓ ਸਾਹਮਣੇ, ਮੈਂ ਉਹਨੀ ਚਿਰ ਨੂੰ ਮੈਂ ਗੱਲ ਹੀ ਕਰਨ ਡਿਆ ਜਿਹਦੇ ਨਾਲ ਜਿਹੜਾ ਪ੍ਰਧਾਨ ਸੀ ਉਹਦਾ ਸੀ, ਮੈਡਮ ਜੀ ਗਰਮੀ ਬੜੀ ਆ, ਤੁਸੀਂ ਵੀ ਖੜੇ ਹੁੰਦੇ, ਉਹਨੇ ਬੀਬੀ ਤੇ ਵੀ ਜਿਹੜੇ ਚੁੰਨੀ ਦਾ ਪੂਰਾ ਚੁੰਮ ਮਾਰਿਆ ਤੇ ਕਾਣੀਆਂ ਅੜਕਾਂ ਲਈਆਂ, ਗਰਮੀ ਬਹੁਤ। ਉਹ ਕਹਿੰਦੀ ਵੀ ਸਾਡੇ ਕੋਲ ਮੰਗ ਪੱਤਰ ਲਓ, ਅਸੀਂ ਜਾਈਏ ਤੁਸੀਂ ਕਿਹੋ ਗਰਮੀ ਬੜੀ। ਉਹ ਕਹਿੰਦੀ ਇੱਕ ਮਿੰਟ, ਉਹਨੇ ਡੀਸੀ ਨੂੰ ਫੋਨ ਕੀਤਾ, ਡੀਸੀ ਨੇ ਕੀ ਕਿਹਾ, ਉਹਦੀ ਜੀ ਮੈਂ ਤੁਹਾਡਾ ਮੰਗ ਪੱਤਰ ਡੀਸੀ ਸਾਹਿਬ ਆ ਕੇ ਲੜਕੇ ਤੇ ਲੈ ਲਈ। ਉਹ ਮੁੜ ਕੇ ਮੁੜੀ ਨੀ, 15 ਮਿੰਟਾਂ ਬਾਅਦ ਉੱਥੇ DSP ਬਖਸ਼ੀ ਹੁੰਦਾ ਸੀ, ਉਹਨੇ ਮੰਗ ਪੱਤਰ ਦੇ ਕੇ ਚੱਲਦੇ ਪਏ। ਮੈਨੂੰ ਇਹ ਪਤਾ ਲੱਗਿਆ, ਮੈਂ ਕਿਹਾ ਕਹਾਣੀ ਕੀ ਹੈਗੀ ਅੱਗੇ? ਮੈਂ ਡੀਸੀ ਨਾਲ ਗੱਲ ਕੀਤੀ, ਡੀਸੀ ਕਹਿੰਦਾ ਛੱਡ ਗਿਆ ਤੁਸੀਂ ਚੱਲ ਚੁੱਕੇ ਜਾਣਾ। ਚਲੋ ਤੀਸਰੇ ਪਲੋਸਿਆਂ ਪਲੋਸਿਆਂ ਅਸੀਂ 3 ਜਾਣੇ ਬੈਠੇ ਸੀ, SSP ਨਰਿੰਦਰਪਾਲ ਸਿੰਘ ਤੇ SSP ਨਰਿੰਦਰਜੀਤ ਸਿੰਘ ਤੇ ਮੈਂ, ਚਾਹ ਫਿਲਟਰ ਚਾਹ ਜੀ ਪੀਣ ਦੇ। ਤੇ ਮੈਨੂੰ ਕਹਿੰਦਾ ਯਾਰ ਗੱਲ ਸੁਣ ਦੇ, ਕਹਿੰਦਾ ਵੀ ਕਾਮਰੇਡ ਆ SSP, ਮੈਂ ਕਿਹਾ ਆਹੋ। ਕਹਿੰਦਾ ਗੱਲ ਸੁਣ, ਜਿਹੜੇ ਕਾਮਰੇਡ ਆ ਇਹਨਾਂ ਦੀ ਸ਼ਕਤੀ ਹੈਗੀ ਹੈ, ਭੁੱਖੇ ਤੇ ਆ ਵੀ ਬਹਿ ਸਕਦੇ, ਇਹਨਾਂ ਨੂੰ ਕੋਈ ਗਰਮੀ ਨੀ ਲੱਗਦੀ, ਇਹਨਾਂ ਨੂੰ ਕੋਈ ਠੰਡ ਨੀ ਲੱਗਦੀ। ਆਹ ਜਿਹੜੇ ਕਾਂਗਰਸੀ AC ਗੱਡੀਆਂ ਚੜੀ ਤੇ AC ਕਮਰੇ ਨਹੀਂ, ਕਹਿੰਦੇ ਮਨ ਪਤਾ ਨਹੀਂ ਕਿਉਂ ਲਈ ਇਹਦਾ ਪੈਪਾ ਜੜੇ ਜੜੇ ਇਹਨਾਂ ਨੇ। ਉਹ ਗੱਲ ਨੀ ਸਹੀ ਸੀ। ਅੱਜ ਰਾਜੇਵਾਲ ਸਾਹਿਬ ਨੇ ਇਹੋ ਗੱਲ ਕਹੀ, ਮੈਨੂੰ ਕਾਮਰੇਡਾਂ ਕੋਲ ਬੜਾ ਡਰ ਲੱਗਦਾ ਹੁੰਦਾ ਸੀ ਕੀ ਚੀਜ਼ ਆ, ਲੇਕਿਨ ਅੱਜ ਇਹਨਾਂ ਨਾਲ ਕੰਮ ਕਰਕੇ ਮੈਨੂੰ ਬੜਾ ਮਜ਼ਾ ਆਇਆ। ਕਹਿੰਦਾ ਜਦੋਂ ਡਿਸਕਸ਼ਨ ਹੁੰਦੀ ਅਸੀਂ ਦੇਖਦੇ ਹਾਂ, ਅਸੀਂ ਬਾਹਰੋਂ ਬੜੇ ਨਿਰਾਸ਼ ਹੋ ਕੇ ਜਾਂਦੇ, ਲੜਦੇ ਝਗੜਦੇ ਜਾਂਦੇ, ਜਦੋਂ ਮੀਟਿੰਗ ਖਤਮ ਹੁੰਦੀ ਹੱਸਦੇ ਬਾਹਰ ਨਿਕਲਦੇ। ਅੱਜ ਦੀ ਡੇਟ ਦੇ ਵਿੱਚ ਵੀ ਅੱਜ ਉੱਥੇ ਜਿਹੜੇ ਕਾਮਰੇਡ ਨੇ ਹਰਜੀਤ, ਕਹਿੰਦਾ ਕਾਮਰੇਡ ਨੇ ਉਹ ਭਾਈ, ਕਾਮਰੇਡ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਬੜਾ ਵੱਡਾ ਰੋਲ ਆ, ਕਾਮਰੇਡ ਦਾ ਵੱਡਾ ਨੈਸ਼ਨਲ ਕੋਈ ਨੀ ਹੈਗਾ, ਤੁਸੀਂ ਇੰਨੇ ਰਾਸ਼ਟਰਵਾਦੀ ਨੀ ਹੈਗੇ, ਜਿੱਥੇ ਫਿਰਕਾ ਪ੍ਰਸਤ ਉਹ ਰਾਸ਼ਟਰਵਾਦੀ ਨੇ। ਇਸ ਕਰਕੇ ਅੱਜ ਦੀ ਡੇਟ ਜਿਹੜੀ ਗੱਲ ਉਹਨਾਂ ਅਨਾਊਂਸ ਕੀਤੀ ਆ ਰਾਜੇਵਾਲ ਸਾਹਿਬ ਨੇ, ਉਹਨਾਂ ਕੀ ਸੋਚ ਕੇ ਕੀਤੀ ਇਹ ਨੀ ਪਤਾ, ਲੇਕਿਨ ਉਹਨਾਂ ਦਾ ਫੈਸਲਾ ਇਹ ਬਹੁਤ ਵੱਡਾ ਫੈਸਲਾ। ਕੀ ਲੱਗਦਾ ਕਿ ਜਿਹੜੀ ਚਿੱਠੀ ਲਿਖੀ ਹੈ ਲਾਂਘਾ, ਕੈਪਟਨ ਨੇ ਕੇਂਦਰ ਕੋਲੋਂ ਪੱਤਰ ਲਿਖਿਆ, ਲੱਗਦਾ ਅਮਲ ਹੋਵੇਗਾ? ਸਾਹਿਬ ਕੈਪਟਨ ਸਾਹਿਬ ਕੋਲੇ ਹੁਣ ਰਸਤਾ ਕੋਈ ਨੀ ਹੈ, 4.5 ਸਾਲ ਉਹਨਾਂ ਕਿਸੇ ਦੀ ਬਾਤ ਨਹੀਂ ਪੁੱਛੀ। ਨਹੀਂ, ਜਦੋਂ 2002 ਦੇ ਵਿੱਚ ਬਣੇ ਸੀ, ਮੈਂ ਇਹਨਾਂ ਨੂੰ ਆਪ ਆਪਣੀ ਅੱਖੀ ਵਿਚਾਰ ਰਿਹਾ ਸੀ, ਮਹੀਨੇ ਚ ਇੱਕ ਅੱਧੀ ਵਾਰੀ ਇੱਥੇ ਆਉਂਦੇ ਸੀ ਤੇ ਰਾਤ ਨੂੰ 2:30 ਵਜੇ ਜਾ ਕੇ ਦਰਬਾਰ ਸਾਹਿਬ ਮੱਥਾ ਟੇਕ ਕੇ ਆ ਜਾਂਦੇ, ਪੂਰਾ ਆਸ਼ੀਰਵਾਦ ਲੈਂਦੇ ਸੀ। 4.5 ਸਾਲ ਸਿਰਫ ਇੱਕ ਵਾਰੀ ਆਏ ਨੇ ਮੱਥਾ ਟੇਕਣ ਵਾਸਤੇ, ਜਾਂ ਤੇ ਉਹਨਾਂ ਦੀ ਸਿਹਤ ਤੱਕ ਨੀ ਰਹਿੰਦੀ, ਜਾਂ ਵੈਸੇ ਉਹਨਾਂ ਨੂੰ ਪਰਵਾਹ ਨੀ ਕਿਸੇ ਗੱਲ ਦੀ ਹੈਗੀ। 4.5 ਸਾਲ ਕੋਈ ਕੰਮ ਨੀ ਕੀਤਾ ਜਿੰਨੇ ਵਜੇ ਪੂਰੇ ਕੀਤੇ, ਜੇ ਕਹਿੰਦੇ ਜੀ ਅਸੀਂ 500 ਵਾਧਾ ਕੀਤਾ ਸੀ, 485 ਪੂਰੇ ਕਰ ਲਏ, ਬਾਕੀ ਪੂਰੇ ਕਰ ਲਏ, ਦੱਸੋ ਕੀਤੇ ਕਿੱਥੇ ਆ? ਕੋਈ ਹੁਣ ਇੱਕ ਬਣਾਈ ਗਈ ਹੈ, ਕਮੇਟੀ ਬਣਾਈ ਗਈ ਜਿਹੜੀ ਇਹ ਵੇਖੂਗੀ ਵੀ ਕਿਹੜੇ ਕਿਹੜੇ ਵਾਅਦੇ ਰਹਿ ਗਏ ਤੇ ਕਿਹੜੇ ਪੂਰੇ ਕੀਤੇ, ਜਿਹਨੇ ਬਣਾਈ ਉਹ ਕੈਪਟਨ ਸਾਹਿਬ ਬਣਾਈ ਹੈ ਨਾ। ਕੈਪਟਨ ਸਾਹਿਬ ਦੇ ਕੋਲ ਰਸਤਾ ਨੀ ਰਹਿ ਗਿਆ, ਜੇ ਲੋਕਾਂ ਦੀ ਹਮਦਰਦੀ ਲੈਣੀ ਹੈ ਤੇ ਉਹਨਾਂ ਨੂੰ ਇਹ ਕੰਮ ਕਰਨੇ ਪੈਣਗੇ। ਹੁਣ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਤਾ, ਵੇਖੋ ਜੀ ਕੋਰੋਨਾ ਕਰਨਾ ਹੁਣ ਕੋਈ ਹੈ ਨੀ, ਪਾਕਿਸਤਾਨ ਸਰਕਾਰ ਕਹਿ ਰਹੀ ਹੈ ਵੀ ਸਾਡੇ ਵੱਲੋਂ ਖੁੱਲੀ ਛੁੱਟੀ ਜਦੋਂ ਮਰਜ਼ੀ ਆ ਜਾਓ,
ਤੁਸੀਂ ਹੁਣ ਕਰੋਨਾ ਕਰਾਉਣਾ ਨਹੀਂ ਹੈਗਾ ਤੇ ਜਿਹੜਾ ਬਾਜ਼ਲੰਗਾ ਖੋਲ ਦਿਓ ਤਾਂ ਕਿ ਜਿਹੜੇ ਗੁਰੂ ਸਾਹਿਬ ਦੇ ਦਰਸ਼ਨ ਜਿਹੜੇ ਲੋਕ ਰਹਿ ਗਏ ਨੇ ਉਹ ਕਰ ਸਕੋ। ਜੀ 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 ਇਹ ਲੋਕਾਂ ਦੀ ਸਿਮਤੀ ਹਾਸਲ ਕਰਨ ਦਾ ਇੱਕ ਵਧੀਆ ਤਰੀਕਾ, ਧਰਮ ਤੋਂ ਵੱਡਾ ਕੋਈ ਤਰੀਕਾ ਹੋਰ ਨਹੀਂ। ਚੰਗੀ ਗੱਲ ਚਿੱਠੀ ਲਿਖੀ ਉਹਨਾਂ ਨੇ ਸਿੱਧੂ ਸਾਹਿਬ ਤੇ ਪਹਿਲਾਂ ਜੋ ਕਾਰੀ ਰਹੇ ਨੇ, ਲੇਕਿਨ ਕੈਪਟਨ ਸਾਹਿਬ ਨੇ ਪਹਿਲ ਕਦਮੀ ਕੀਤੀ ਤੇ ਬਹੁਤ ਚੰਗੀ ਗੱਲ। ਬਹੁਤ ਬਹੁਤ ਸ਼ੁਕਰੀਆ ਪਾਟੀ ਸਾਹਿਬ, ਥੈਂਕ ਯੂ ਵੈਰੀ ਮੱਚ। ਸ਼ਾਮ ਨੂੰ ਮਿਲਦੇ ਹਾਂ, ਆਈ ਥਿੰਕ ਕੱਲ ਸ਼ੁਕਰੀਆ ਵੀ ਜਿਹੜਾ ਸ਼ਾਮ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕੁਝ ਗੱਲਾਂ ਬਾਤਾਂ ਰਹਿ ਗਈਆਂ ਨੇ ਕੱਲ ਇਸ ਵਕਤ ਦੇ ਪ੍ਰੋਗਰਾਮ ਦੇ ਵਿੱਚ। ਤੁਹਾਨੂੰ ਹੁਣੇ ਅਸੀਂ ਇਨਵੀਟੇਸ਼ਨ ਦਿੰਦੇ ਹਾਂ ਕਿਉਂਕਿ ਅਮਨ ਜੀ ਕੱਲ੍ਹ ਛੁੱਟੀ 'ਤੇ ਹੋਣਗੇ, ਉਹਨਾਂ ਦੇ ਗਹਿਰਾ ਹਾਜ਼ਰੀ ਦੇ ਵਿੱਚ ਖੂਬ ਗੱਲਾਂ ਬਾਤਾਂ ਕਰਾਂਗੇ ਪੂਰਾ ਇੱਕ ਘੰਟਾ। ਬਹੁਤ ਬਹੁਤ ਧੰਨਵਾਦ, ਥੈਂਕ ਯੂ ਵੈਰੀ ਮੱਚ ਜੇ ਸਮਾਂ ਨੇ ਆਗਿਆ ਦਿੱਤੀ। ਨਹੀਂ ਉਹੀ ਰਹਿਣਾ ਬਾਬਿਓ, ਚਿੰਤਾ ਨਾ ਕਰੋ, ਇੱਥੇ ਰਹਿਣਾ ਆਪਾਂ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।